जी अस्सलाम वालेकुम। मैं डॉक्टर मोहसिन डारा वाले तो ਅੱਜ ਤੁਹਾਨੂੰ ਦਿਖਾਉਣ ਲੱਗੇ ਆ ਪੀਪੀਆਰ ਬਿਮਾਰੀ ਕੀ ਹੁੰਦੀ ਆ। ਅੱਜ ਕੱਲ ਬਹੁਤ ਜ਼ਿਆਦਾ ਜਾਨਵਰ ਜ਼ਾਇਆ ਹੋ ਰਹੇ ਆ ਇਸ ਬਿਮਾਰੀ ਦੇ ਕਰਕੇ। ਇਹ ਦੇਖੋ ਕਿੰਨਾ ਜ਼ਿਆਦਾ ਪਰੇਸ਼ਾਨ ਆ ਜਾਨਵਰ ਇਸੇ ਬਿਮਾਰੀ ਦੇ ਨਾਲ। ਇਹਦੀਆਂ ਕੀ ਅਲਾਮਤਾਂ ਮੈਂ ਤੁਹਾਨੂੰ ਦੱਸਦੇ ਆ। ਇੱਕ ਤਾਂ ਜਾਨਵਰ ਨੂੰ ਬੁਖਾਰ ਹੋਏਗਾ ਇਹਦੇ ਵਿੱਚ, ਠੀਕ ਹੈ। ਇੱਕ ਤੋਂ ਦੂਸਰੇ ਨੂੰ ਹੋਏਗੀ ਇੱਕ ਹਰਟ ਦੇ ਵਿੱਚ, ਇੱਕ ਜਿੱਥੇ ਤੁਸੀਂ ਬੱਕਰੀਆਂ ਰੱਖੀਆਂ ਬਾੜੇ ਦੇ ਵਿੱਚ, ਇੱਕ ਤੋਂ ਜ਼ਿਆਦਾ ਜਾਨਵਰਾਂ ਨੂੰ ਹੋਏਗੀ ਬਿਮਾਰੀ ਔਰ ਫੈਲਦੀ ਜਾਏਗੀ। ਨਜ਼ਲਾ ਜ਼ੁਕਾਮ ਇੰਨਾ ਜ਼ਿਆਦਾ ਹੋਏਗਾ, ਜਾਨਵਰ ਪਰੇਸ਼ਾਨ ਹੋਏਗਾ ਸਾਹ ਲੈਣ ਨਾਲੋਂ। ਅੱਖਾਂ 'ਚ ਮੋਟੀਆਂ ਗਿੱਦਾਂ, ਇਹ ਦੇਖੋ ਪਾਣੀ ਨਵਾਂ ਪਾਣੀ ਜਾ ਜਾ ਕੇ ਗਿੱਦਾਂ ਬਣੀਆਂ ਹੋਣਗੀਆਂ ਅੱਖਾਂ ਦੇ ਵਿੱਚ। ਮੂੰਹ ਪੱਟਾਂਗੇ, ਮੂੰਹ 'ਚ ਝੱਗ ਨਜ਼ਰ ਆ ਰਹੀ ਆ। ਮੂੰਹ ਜਦੋਂ ਪੱਟਾਂਗੇ ਮੂੰਹ ਅੰਦਰੋਂ ਪੱਕਿਆ ਹੋਏਗਾ, ਠੀਕ ਹੈ। ਇਸ ਤੋਂ ਇਲਾਵਾ ਜਾਨਵਰ ਨੂੰ ਮੋਕ ਹੋਏਗੀ। ਇਹ ਵੇਖੋ ਪਿੱਛੋਂ ਕਿੰਨੀ ਜ਼ਿਆਦਾ ਡਾਇਰੀਆ ਲੱਗਾ ਹੋਇਆ ਜਾਨਵਰ ਨੂੰ। ਇਹਦੇ ਵਿੱਚ ਜਾਨਵਰ ਦੀ ਦੋ ਵਜ੍ਹਾ ਨਾਲ ਮੌਤ ਹੁੰਦੀ ਹੈ। ਜਾਨਵਰ ਜ਼ਾਇਆ ਹੁੰਦਾ, ਇੱਕ ਤਾਂ सांस ना होने का करके, दूसरे नंबर ते बहुत शदीद जड़ा आ डायरिया मोक लगन की वजह करके, ठीक है। तो लिहाजा ये तो हिफाजत वास्ते तुसी हुण असी टाइम सीगा अक्तूबर च इहदी वैक्सीन करवानी चाहिए सी। हुण अगर तुहाडे कोल नहीं आई तो एक एंटीबायोटिक दे शॉट लगा लो, टाइलोसिन जेंटामाइसिन दा। दूसरे नंबर ते विटामिन ई सलीनियम दा शॉट। ये सारियां बकरियां लगवा लो ताकि उन्होंने तो हिफाजत रहे। ट्रीटमेंट वास्ते भी यह बेस्ट चॉइस रहेगी। शुक्रिया।